ਦੇਖੋ ਜਗ ਦੇ ਰੌਣਕ ਮੇਲੇ ਵੇਖੋ ਜਗ ਦੇ ਰੌਣਕ ਮੇਲੇ ਕੁਝ ਖੇਡਣ ਆਉਂਦੇ ਕੁਝ ਖੇਡ ਕੇ ਜਾਂਦੇ ਅਕਾਲ ਓਮ ਸ਼ਾਂਤੀ ਦੋਸਤੋ ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਜਿਹਦਾ ਨਾਂ ਹੈ ਖੁਸ਼ੀਆਂ ਖੇੜੇ ਸਾਡੇ ਵਿਹੜੇ ਅਸੀਂ ਗੱਲ ਕਰ ਰਹੇ ਹਾਂ ਰੂਹ ਦੀ ਅਤੇ ਰੂਹ ਨਾਲ ਜੁੜੇ ਹੋਏ ਗੁਣਾਂ ਦੀ ਕਿੱਦਾਂ ਤੁਸੀਂ ਆਪਣੇ ਅੰਦਰ ਖੁਦ ਆਪਣਾ ਇਲਾਜ ਕਰ ਸਕਦੇ ਹੋ ਅੱਜ ਅਸੀਂ ਗੱਲ ਕਰਾਂਗੇ ਔਰ ਜਾਣਾਂਗੇ ਹੋਰ ਗੁਣਾਂ ਬਾਰੇ ਹੋਰ ਕਿਹੜੇ ਕਿਹੜੇ ਗੁਣ ਨੇ ਜੋ ਆਪਣੀ ਜ਼ਿੰਦਗੀ 'ਚ ਤੁਸੀਂ ਉਤਾਰ ਕੇ ਆਪਣਾ ਇਲਾਜ ਆਪਣੇ ਡਾਕਟਰ ਖੁਦ ਬਣ ਸਕਦੇ ਹੋ ਗੱਲ ਕਰਨੇ ਹਾਂ MP ਅਗਨੀਹੋਤਰੀ ਭਾਈ ਸਾਹਿਬ ਨਾਲ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੇ ਪ੍ਰੋਗਰਾਮ 'ਚ ਓਮ ਸ਼ਾਂਤੀ ਓਮ ਸ਼ਾਂਤੀ ਤੁਸੀਂ ਪਿਛਲੀ ਕੜੀ 'ਚ ਸਾਨੂੰ ਦੱਸਿਆ ਸੀ ਰੈਸਪੀਰੇਟਰੀ ਸਿਸਟਮ ਬਾਰੇ ਕਿ ਕਿੱਦਾਂ ਸ਼ਾਂਤੀ ਜੋ ਗੁਣ ਹੈ ਉਹ ਆਤਮਾ ਦਾ ਇੱਕ ਸੁਭਾਵ ਹੈ ਔਰ ਸ਼ਵਾਸਾਂ ਨਾਲ ਜੁੜਿਆ ਹੋਇਆ ਹੈ ਔਰ ਆਪਾਂ ਆਪਣੀ ਜ਼ਿੰਦਗੀ 'ਚ ਇਹਨੂੰ ਉਤਾਰ ਸਕਦੇ ਹਾਂ ਹੋਰ ਗੁਣਾਂ ਬਾਰੇ ਜਾਣਦੇ ਹਾਂ ਔਰ ਕੋਸ਼ਿਸ਼ ਕਰ ਤੁਸੀਂ ਸਾਨੂੰ ਦੱਸੋ ਕਿ ਹੋਰ ਕਿਹੜੇ ਗੁਣ ਨੇ ਜੋ ਰੂਹ ਦੇ ਨੈਚੁਰਲ ਗੁਣ ਨੇ ਔਰ ਜਿਹਦੇ ਨਾਲ ਸਾਡਾ ਸਿਸਟਮ ਠੀਕ ਹੋ ਸਕਦਾ ਜੀ ਸਾਡਾ ਅਗਲਾ ਜਿਹੜਾ ਗੁਣ ਹੈ ਉਹ ਰੂਹ ਦਾ ਗੁਣ ਹੈ ਪ੍ਰੇਮ ਪ੍ਰੇਮ ਦੇ ਨਾਲ ਸਾਡਾ ਜਿਹੜਾ ਸਰਕੂਲੇਟਰੀ ਸਿਸਟਮ ਹੈ ਜਿਹਨੂੰ ਆਪਾਂ ਹਾਰਟ ਕਹਿੰਦੇ ਹਾਂ ਜਾਂ ਦਿਲ ਕਹਿੰਦੇ ਹਾਂ ਉਹ ਸਾਡਾ ਨਰਿਸ਼ ਹੁੰਦਾ ਜਿੰਨਾ ਆਤਮਾ ਦੇ ਪ੍ਰੇਮ ਜ਼ਿਆਦਾ ਲੈ ਕੇ ਆਈ ਹੈ ਜਿਵੇਂ ਤੁਹਾਨੂੰ ਦੱਸਿਆ ਕਿ ਆਤਮਾ ਆਪਣੇ ਨਾਲ ਕੁਛ ਗੁਣ ਲੈ ਕੇ ਆਉਂਦੀ ਹੈ ਆਤਮਾ ਜਿੰਨਾ ਪ੍ਰੇਮ ਦਾ ਗੁਣ ਨਾਲ ਲੈ ਕੇ ਆਈ ਹੈ ਓਨਾ ਹੀ ਸਾਡਾ ਹਾਰਟ ਵਧੀਆ ਹੋਏਗਾ ਜੇ ਉਹ ਆਤਮਾ ਪਿਛਲੇ ਜਨਮ ਦੇ ਵਿੱਚ ਕਿਸੇ ਦਾ ਉਹਨੇ ਬਹੁਤ ਜ਼ਿਆਦਾ ਦਿਲ ਦੁਖਾਇਆ ਜਾਂ ਕਿਸੇ ਦੇ ਦਿਲ ਸਮਝ ਲਓ ਕਈ ਸਿੱਧੇ ਦਿਲ 'ਚ ਗੋਲੀ ਮਾਰਦੇ ਨੇ ਤੇ ਉਹ ਜੇ ਕੋਈ ਇਹੋ ਜਿਹਾ ਕਰਮ ਕਰਕੇ ਆਇਆ ਤੇ ਉਹ ਆਤਮਾ ਬੱਚਾ ਜਦੋਂ ਪੈਦਾ ਹੁੰਦਾ ਤੇ ਡਾਕਟਰ ਕਹਿੰਦਾ ਇਹਦੇ ਤਾਂ ਹਾਰਟ ਦੇ ਵਿੱਚ ਹੋਲ ਹੈ ਇਹਦੇ ਦਿਲ ਦੇ ਵਿੱਚ ਹੋਲ ਹੈ ਇਹ ਆਮ ਸੁਣਿਆ ਜਾਂਦਾ ਤੇ ਉਹ ਇਹਦਾ ਮਤਲਬ ਉਹ ਆਤਮਾ ਇਹੋ ਜਿਹਾ ਗੁਣ ਲੈ ਕੇ ਆਈ ਹੈ ਇੰਨਾ ਕਮਜ਼ੋਰ ਆਤਮਾ ਲੈ ਕੇ ਉਹ ਜਿਹੜਾ ਗੁਣ ਪ੍ਰੇਮ ਦਾ ਗੁਣ ਇੰਨਾ ਘੱਟ ਲੈ ਕੇ ਆਈ ਹੈ ਜਿਹਨੇ ਦੁਨੀਆਂ ਦੇ ਵਿੱਚ ਨਫ਼ਰਤ ਫੈਲਾਈ ਜਿਵੇਂ ਉਗਰਵਾਦੀ ਨੇ ਜਿਵੇਂ ਉਗਰਵਾਦੀ ਨੇ ਨਫ਼ਰਤ ਹੀ ਫੈਲਾਉਂਦੇ ਨੇ ਤੇ ਉਹ ਗੁਣ ਐਸਾ ਘੱਟ ਲੈ ਕੇ ਆਈ ਹੈ ਜਿਹਨੇ ਇੱਕ ਨਫ਼ਰਤ ਹੀ ਫੈਲਾਈ ਪ੍ਰੇਮ ਵਾਲੀ ਗੱਲ ਦੇ ਕਦੇ ਕੀਤੀ ਨਹੀਂ ਤੇ ਉਹਦਾ ਸ਼ੁਰੂ ਦੇ ਵਿੱਚ ਹੀ ਹਾਰਟ ਖਰਾਬ ਹੁੰਦਾ ਜਾਂ ਤਾਂ ਉਹਨਾਂ ਦਾ ਹਲ ਜਿਹੜਾ ਵਲਵ ਆਫ ਹਾਰਟ ਹੈ ਉਹ ਹਮੇਸ਼ਾ ਲੀਕ ਕਰਦਾ ਨਜ਼ਰ ਆਏਗਾ ਡਾਕਟਰ ਕਹਿੰਦੇ ਨੇ ਇਹਦਾ ਵਲਵ ਲੀਕ ਕਰ ਰਿਹਾ ਇਹਦਾ ਤਾਂ ਆਪਰੇਸ਼ਨ ਕਰਨਾ ਪਏਗਾ ਪੈਦਾ ਹੁੰਦੇ ਬੱਚੇ ਦਾ ਹੀ ਸੋ ਇਹ ਇਸ ਕਰਕੇ ਜਿਹੋ ਜਿਹਾ ਆਤਮਾ ਗੁਣ ਲੈ ਕੇ ਆਏਗੀ ਉਹੋ ਜਿਹਾ ਉਹਦਾ ਦਿਲ ਹੋਏਗਾ ਉਹੋ ਜਿਹਾ ਹਾਰਟ ਹੋਏਗਾ ਇੱਥੇ ਇੱਕ ਹੋਰ ਕਲੀਅਰਟੀ ਮਿਲਦੀ ਹੈ ਕਿਉਂਕਿ ਬੱਚਿਆਂ ਦੀ ਜਦੋਂ ਗੱਲ ਆਉਂਦੀ ਹੈ ਕਿਤੇ ਨਾ ਕਿਤੇ ਮਾਂ ਪਿਓ ਬਹੁਤ ਹੀ ਸੈਂਸਿਟਿਵ ਹੋ ਜਾਂਦੇ ਇਸ ਮਾਮਲੇ 'ਚ ਔਰ ਫਿਰ ਉਹਨਾਂ ਨੂੰ ਲੱਗਦਾ ਕਿ ਯਾਰ ਇਹ ਤਾਂ ਬੱਚਾ ਹੈ ਨਿਆਣਾ ਹੈ ਇਹਨੂੰ ਕਿਉਂ ਰੱਬ ਨੇ ਇੱਦਾਂ ਬਣਾਇਆ ਇਹਨੂੰ ਇਹਨੂੰ ਕਿਹੜੀ ਸਜ਼ਾ ਦੇ ਰਹੇ ਅਤੇ ਇੱਥੇ ਮੈਨੂੰ ਲੱਗਦਾ ਉਹ ਕਲੀਅਰਟੀ ਮਿਲਦੀ ਹੈ ਕਿ ਇਹ ਪਿਛਲੇ ਜਨਮ ਦੇ ਜਿਹੜੇ ਗੁਣ ਜੋ ਕਰਮ ਅਸੀਂ ਕੀਤੇ ਹੋਏ ਹੈ ਉਹ ਲੈ ਕੇ ਆਤਮਾ ਲੈ ਕੇ ਆਉਂਦੀ ਹੈ ਇੱਥੇ ਇਸ ਗੱਲ ਪ੍ਰੂਫ ਹੁੰਦੀ ਹੈ ਕਿ ਉਸ ਬੱਚੇ ਨੇ ਇਸ ਜਨਮ ਦੇ ਵਿੱਚ ਕੋਈ ਮਾੜਾ ਕਰਮ ਤੇ ਕੀਤਾ ਨਹੀਂ ਜਿਹਦਾ ਕਿ ਉਹਨੂੰ ਫਲ ਮਿਲਿਆ ਕਿ ਉਹ ਪੈਦਾ ਹੁੰਦੇ ਆ ਉਹਦੇ ਹਾਰਟ ਦੇ ਵਿੱਚ ਹੋਰ ਜ਼ਿੰਦਗੀ ਸ਼ੁਰੂ ਹੀ ਹੋਈ ਹੈ ਜ਼ਿੰਦਗੀ ਸ਼ੁਰੂ ਹੋਈ ਹੈ ਔਰ ਪਹਿਲਾਂ ਹੀ ਉਹ ਹੋਲ ਲੈ ਕੇ ਆਈ ਹੈ ਜਾਂ ਉਹਦਾ ਹਾਰਟ ਦਾ ਵਾਲਵ ਲੀਕ ਕਰ ਰਿਹਾ ਉਹਦੇ 'ਚੋਂ ਬਲੱਡ ਨਿਕਲ ਰਿਹਾ ਬਲੀਡਿੰਗ ਹੋ ਰਹੀ ਹੈ ਤੇ ਉਸ ਚੀਜ਼ ਦਾ ਇਹ ਪ੍ਰੂਫ ਹੈ ਕਿ ਆਤਮਾ ਜਦੋਂ ਆਉਂਦੀ ਹੈ ਆਪਣੇ ਨਾਲ ਗੁਣ ਲੈ ਕੇ ਆਉਂਦੀ ਹੈ ਸੋ ਇਸ ਦੇ ਨਾਲ ਪ੍ਰੇਮ ਦੇ ਨਾਲ ਸਾਡਾ ਜਿਹੜਾ ਸਰਕੂਲੇਟਰੀ ਸਿਸਟਮ ਹੈ ਇਹ ਨਰਿਸ਼ ਹੁੰਦਾ ਜਿਵੇਂ ਤੁਹਾਨੂੰ ਦੱਸਿਆ ਸੀ ਸਾਡੇ ਲੰਗਸ ਖੂਨ ਦੀ ਸਫਾਈ ਕਰਦੇ ਆ ਉਹ ਸਾਫ਼ ਹੋਇਆ ਖੂਨ ਸਾਡੇ ਹਾਰਟ ਦੇ ਵਿੱਚ ਸਾਡੇ ਦਿਲ ਦੇ ਵਿੱਚ ਚਲਾ ਜਾਂਦਾ ਦਿਲ ਦੇ ਵਿੱਚ ਸਾਡੇ ਇੱਕ ਪੰਪ ਹੈ ਜਿਹੜਾ ਉਸ ਬਲੱਡ ਨੂੰ ਪੰਪਿੰਗ ਕਰਦਾ ਉਹ ਪੰਪ ਕਰਕੇ ਸਾਡੇ ਬਾਡੀ ਦੇ ਸਾਰੇ ਸਰੀਰ ਦੇ ਵਿੱਚ ਸਰਕੂਲੇਟ ਕਰਦਾ
ਇੱਕ ਸੈੱਲ ਦੇ ਵਿੱਚ ਬੋਡੀ 70,000 ਟ੍ਰਿਲੀਅਨ ਸੈੱਲਸ ਨੇ ਸਾਡੀ ਬੋਡੀ ਦੇ ਵਿੱਚ, ਉਹ ਪੰਪ ਸਾਡਾ ਇੱਕ ਇੱਕ ਸਰੀਰ ਦੇ ਵਿੱਚ ਇੱਕ ਇੱਕ ਸੈੱਲ ਦੇ ਵਿੱਚ ਖੂਨ ਨੂੰ ਪਹੁੰਚਾਉਂਦਾ। ਹਾਂਜੀ, ਤੇ ਉਹ ਸਾਰੇ ਬੋਡੀ ਦੇ ਸਰੀਰ ਦੇ ਵਿੱਚੋਂ ਦੀ ਟੌਕਸਿਨਸ ਇਕੱਠੇ ਕਰਕੇ ਲੈ ਕੇ ਉਹ ਲੰਗਸ ਦੇ ਵਿੱਚ ਆ ਜਾਂਦਾ। ਉਹ ਫਿਰ ਜਦੋਂ ਖੂਨ ਸਾਫ਼ ਹੋ ਕੇ ਫਿਰ ਜਾਂਦਾ। ਪੰਪ ਜਿਹੜਾ ਉਹ ਇੱਕ ਦਿਨ ਦੇ ਵਿੱਚ ਘੱਟੋ ਘੱਟ ਤਕਰੀਬਨ 14,000 ਲੀਟਰ ਬਲੱਡ ਪੰਪ ਕਰਦਾ। 14,000 ਸ਼ੁੱਧ ਆਕਸੀਜਨ ਮਿਲ ਜਾਏ ਤੇ ਅਸੀਂ ਉਹ ਤਾਂ ਹੀ ਉਹੀ ਆਕਸੀਜਨ ਇਨਹੇਲ ਕਰਨ ਦੇ ਨਾਲ ਹੀ ਸਾਡਾ ਬਲੱਡ ਪਿਓਰੀਫਾਈ ਹੁੰਦਾ। ਸੈਰ ਕਰਨ ਦਾ ਮਤਲਬ ਇਸੇ ਕਰਕੇ ਦੋ ਟਾਈਮ ਅਸੀਂ ਐਡਵਾਈਸ ਕਰਦੇ ਹਾਂ ਕਿ ਸੈਰ ਕਰਨੀ ਚਾਹੀਦੀ ਹੈ। ਤੇ ਇਸੇ ਤਰ੍ਹਾਂ ਸਾਡਾ ਇਹ ਕਿੰਨੀ ਲੰਬੀ ਆਰਟਰੀ ਸਾਡੀ ਬੋਡੀ ਦੇ ਵਿੱਚ ਹੈ, 70,000 ਮਾਈਲਸ ਆਰਟਰੀਜ਼ ਨੇ ਸਾਡੇ ਸਾਰੇ ਸਰੀਰ ਦੇ ਵਿੱਚ, 70,000 ਮੀਲ, ਔਰ ਜਿਹਨਾਂ ਦੇ ਵਿੱਚ ਖੂਨ ਸਰਕੂਲੇਟ ਹੁੰਦਾ ਰਹਿੰਦਾ। ਤੁਸੀਂ ਦੇਖੋ ਪਰਮਾਤਮਾ ਨੇ ਕਿੰਨਾ ਵਧੀਆ ਸਿਸਟਮ ਬਣਾਇਆ ਹੋਇਆ, ਔਰ 14,000 ਲੀਟਰ ਬਲੱਡ ਪੰਪ ਹੁੰਦਾ। ਹੁਣ ਤੁਸੀਂ ਦੇਖੋ ਧਰਤੀ ਦਾ ਰੇਡੀਅਸ ਕਿੰਨਾ, ਜਿਹੜਾ ਟੋਟਲ ਗੋਲਾ ਸਾਡਾ ਧਰਤੀ ਦਾ ਗੋਲਾ, ਉਹਦੀ ਰੇਡੀਅਸ ਜਿਹੜੀ ਹੈ ਉਹ 28,000 ਕਿਲੋਮੀਟਰ, 28,000 ਮੀਲ ਹੈ। ਸਾਡੇ ਅੰਦਰ ਆਰਟਰੀਜ਼ ਦੀ ਲੈਂਥ ਹੈ ਉਹ 70,000 ਮੀਲ ਹੈ। ਤੁਸੀਂ ਦੇਖੋ 3 ਗੁਣਾ ਸਾਡੇ ਅੰਦਰ ਆਰਟਰੀ 'ਚ ਇੰਨੀ ਲੰਬਾਈ ਹੈ। ਪਰਮਾਤਮਾ ਨੇ ਐਡਾ ਵਧੀਆ ਸਿਸਟਮ ਬਣਾਇਆ ਹੋਇਆ। ਔਰ ਪੰਪ ਜਦੋਂ ਅਸੀਂ ਜ਼ਿਆਦਾ ਹਾਈ ਫੈਟ ਖਾਂਦੇ ਹਾਂ, ਬਹੁਤ ਜ਼ਿਆਦਾ ਮੱਖਣ, ਘਿਓ, ਦੁੱਧ, ਪਨੀਰ ਜਾਂ ਨੋਨ ਵੈਜ ਬਹੁਤ ਜ਼ਿਆਦਾ ਖਾਂਦੇ ਹਾਂ, ਤਾਂ ਸਾਡੇ ਅੰਦਰ ਉਹ ਸਾਡਾ ਬਲੱਡ ਗਾੜਾ ਹੋ ਜਾਂਦਾ। ਬਲੱਡ ਗਾੜਾ ਹੋਏਗਾ ਤਾਂ ਸਾਡੇ ਪੰਪ ਨੂੰ ਕਿੰਨਾ ਜ਼ੋਰ ਲਾਉਣਾ ਪਏਗਾ ਪੰਪਿੰਗ ਕਰਨ ਲਈ, ਪੰਪ ਨੂੰ ਬਹੁਤ ਜ਼ਿਆਦਾ ਜ਼ੋਰ ਲਗਾਉਣਾ ਪੈਂਦਾ। ਤੋ ਜਿੰਨਾ ਜ਼ਿਆਦਾ ਜ਼ੋਰ ਲਗਾਏਗਾ, ਅਸੀਂ ਉਹ ਸਾਡਾ ਡਾਇਸਟੋਲਿਕ ਸਿਸਟੋਲਿਕ ਸਿਸਟਮ ਹੁੰਦਾ ਨਾ, ਜਦੋਂ ਇੱਕ ਤੇ 0.3 ਸੈਕਿੰਡ ਪੰਪਿੰਗ ਕਰਦਾ, ਫਿਰ 0.5 ਸੈਕਿੰਡ ਰੈਸਟ ਕਰਦਾ। ਹਾਂਜੀ, ਤੇ ਉਹ ਜਦੋਂ ਬਲੱਡ ਗਾੜਾ ਹੋ ਗਿਆ ਤੇ ਪੰਪਿੰਗ ਟਾਈਮ ਜ਼ਿਆਦਾ ਹੋ ਜਾਂਦਾ, 0.4 ਹੋ ਗਿਆ ਤੇ ਰੈਸਟ ਦਾ 0.4 ਰਹਿ ਗਿਆ। ਜਦੋਂ ਅਸੀਂ ਬਹੁਤ ਜ਼ਿਆਦਾ ਹਾਈ ਫੈਟ ਦੀਆਂ ਚੀਜ਼ਾਂ ਖਾਂਦੇ ਹਾਂ, ਜਿਵੇਂ ਸਮੋਸੇ, ਪਕੌੜੇ, ਪਰੌਂਠੇ, ਜਾਂ ਅਸੀਂ ਬਹੁਤ ਜ਼ਿਆਦਾ ਆਈਸਕ੍ਰੀਮ ਔਰ ਉਹਦੇ ਵਿੱਚ ਗੁਲਾਬ ਜਾਮਣ ਪਾ ਕੇ, ਉਹਦੇ ਵਿੱਚ ਜਲੇਬੀਆਂ ਪਾ ਕੇ, ਉਹਦੇ 'ਚ ਰਬੜੀ ਪਾ ਕੇ, ਸਾਰਾ ਕੁਝ ਇਕੱਠਾ ਖਾਂਦੇ ਹਾਂ, ਬਹੁਤ ਜ਼ਿਆਦਾ ਹਾਈ ਫੈਟ ਖਾ ਜਾਂਦੇ ਹਾਂ, ਉਹ ਸਾਡੇ ਬਲੱਡ ਨੂੰ ਗਾੜਾ ਕਰ ਦਿੰਦੀ ਹੈ। ਸਾਡੇ ਅੰਦਰ ਬੈਡ ਕੋਲੈਸਟਰੋਲ ਜ਼ਿਆਦਾ ਜਮ੍ਹਾਂ ਹੋ ਜਾਂਦਾ, ਤੇ ਉਹ ਬੈਡ ਕੋਲੈਸਟਰੋਲ ਕੀ ਹੈ, ਸਾਡੇ ਹਾਰਟ ਦੀ ਆਰਟਰੀਜ਼ ਦੇ ਵਿੱਚ ਜਾ ਕੇ ਜੰਮ ਜਾਂਦਾ, ਔਰ ਉਹ ਜੰਮਿਆ ਹੋਇਆ ਫਿਰ ਸਾਡੇ ਪੰਪ ਨੂੰ ਜ਼ਿਆਦਾ ਜ਼ੋਰ ਲਗਾਉਣਾ ਪੈਂਦਾ। ਉਹ ਇੱਕ ਦਿਨ ਐਸਾ ਆ ਜਾਂਦਾ, ਅਸੀਂ ਖਾਈ ਜਾਂਦੇ ਹਾਂ ਪਰਵਾਹ ਨਹੀਂ ਕਰਦੇ, ਤੇ ਇੱਕ ਦਿਨ ਐਸਾ ਆਉਂਦਾ ਕਿ ਸਾਡਾ ਹਾਰਟ ਦਾ ਪੰਪ ਕੋਲੈਪਸ ਹੋ ਜਾਂਦਾ। ਫਿਰ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਕਹਿੰਦਾ ਜੀ ਤੁਹਾਡੇ ਤਾਂ ਪੇਸਮੇਕਰ ਲਗਾਉਣਾ ਪਏਗਾ। ਹਾਂਜੀ, ਤੇ ਫਿਰ ਉਹ ਲੋਕਾਂ ਦੇ ਉਸਦੇ ਪੇਸਮੇਕਰ ਲੱਗ ਜਾਂਦਾ, ਅਸੀਂ ਅਸਲੀ ਜਿਹੜਾ ਪੰਪ ਹੈ ਉਹਨੂੰ ਤਾਂ ਫੇਲ ਕਰ ਦਿੱਤਾ, ਤੇ ਨਕਲੀ ਨੂੰ ਕਿੰਨੀ ਦੇਰ ਲਾਵਾਂਗੇ ਫੇਲ ਕਰਨ 'ਚ। ਉਹ ਡਾਕਟਰ ਉਹਦਾ ਰੀਜ਼ਨ ਨਹੀਂ ਦੱਸਦੇ ਵੀ ਕਿ ਕਿਉਂ ਹੋਇਆ, ਕੀ ਹੋਇਆ। ਡਾਕਟਰਾਂ ਕੋਲ ਟਾਈਮ ਨਹੀਂ ਇੰਨਾ, ਉਹਨਾਂ ਕੋਲ ਪੇਸ਼ੈਂਟ ਬਹੁਤ ਜ਼ਿਆਦਾ ਹੁੰਦੇ ਆ, ਉਹਨਾਂ ਕੋਲ ਇੰਨਾ ਐਕਸਪਲੇਨ ਕਰਨ ਦਾ ਟਾਈਮ ਹੀ ਨਹੀਂ ਹੈ ਕਿ ਤੁਸੀਂ ਆਪਣੇ ਖੂਨ ਨੂੰ ਪਤਲਾ ਰੱਖੋ। ਅਸੀਂ ਤਾਂ ਇਹੀ ਨੈਚੁਰਲ ਵੇ ਦੇ ਵਿੱਚ ਆਤਮਾ ਕੀ ਕਹਿ ਰਹੀ ਹੈ ਕਿ ਤੁਸੀਂ ਇੱਕ ਤਾਂ ਆਪਣੀ ਡਾਈਟ ਦੇ ਉੱਤੇ ਕੰਟਰੋਲ ਰੱਖੋ, ਆਪਣੀ ਜੀਭ ਤੇ ਕੰਟਰੋਲ ਰੱਖੋ। ਇਹਦਾ ਮਤਲਬ ਆਈਸਕ੍ਰੀਮ, ਗੁਲਾਬ ਜਾਮੁਨ, ਮਿੱਠਾ, ਇਹ ਸਭ ਖਾਣਾ ਨਹੀਂ ਚਾਹੀਦਾ। ਨਹੀਂ, ਜੁਆਇੰਟ ਇਕੱਠਾ ਕਰਕੇ ਸਾਰਾ ਕੁਝ ਨਹੀਂ ਖਾਣਾ ਚਾਹੀਦਾ, ਕੁਝ ਇੱਕ ਕੁਆਂਟਿਟੀ, ਕਿੰਨਾ ਖਾਣਾ, ਕਦੋਂ ਖਾਣਾ, ਇਹ ਬਹੁਤ ਜ਼ਰੂਰੀ ਹੈ। ਜੇ ਅਸੀਂ ਸਾਰਾ ਕੁਝ ਇਹ ਚੀਜ਼ਾਂ, ਤੁਸੀਂ ਦੱਸੋ ਆਈਸਕ੍ਰੀਮ ਔਰ ਗੁਲਾਬ ਜਾਮੁਨ ਦਾ ਕੋਈ ਮੇਲ ਹੈ? ਇਹ ਅੱਜ ਕੱਲ ਨਵੇਂ ਕਾਕਟੇਲ ਔਰ ਨਵੀਂ ਕਾਕਟੇਲ ਮੌਕਟੇਲ ਚੱਲੀ ਜਾਂਦੀ ਹੈ, ਇਹ ਸਾਰਾ ਕੁਝ ਬੰਦੇ ਨੂੰ ਤੇਲ ਲਗਾ ਦਿੰਦੀ ਹੈ, ਪੂਛ ਲਗਾ ਦਿੰਦੀ ਹੈ ਬੰਦੇ ਨੂੰ। ਸਹੀ ਹੈ, ਪੂਛ ਵਾਲਾ ਤਾਂ ਇਨਸਾਨ ਨਹੀਂ ਰਹਿੰਦਾ, ਉਹ ਕੀ ਬਣ ਜਾਂਦਾ ਤੁਸੀਂ ਸੋਚ ਸਕਦੇ ਹੋ। ਜਦੋਂ ਤੇਲ ਤੇ ਆਪਾਂ ਆ ਗਏ ਤੇ ਤੇਲ ਤੇ ਉਹ ਜਾਨਵਰਾਂ ਦੇ ਹੁੰਦੀ ਹੈ, ਇਨਸਾਨ ਦੇ ਨਹੀਂ ਹੁੰਦੀ। ਤੇ ਇਸੇ ਕਰਕੇ ਆਦਮੀ ਦੇ ਵਿੱਚ ਬਹੁਤ ਜ਼ਿਆਦਾ ਇਹ ਕਮੀਆਂ ਆ ਗਈਆਂ, ਜਿਹਦੇ ਖਾਣ ਪੀਣ ਦੇ ਗਲਤ ਹੋਣ ਦੇ ਨਾਲ ਸਾਡਾ ਬਲੱਡ ਜਿਹੜਾ ਇੰਨਾ ਗਾੜਾ ਹੋ ਜਾਂਦਾ, LDL ਜਿਹਨੂੰ ਕਹਿੰਦੇ ਲੋਅ ਡੈਂਸਿਟੀ ਲਿਪੋਪ੍ਰੋਟੀਨ, ਇੰਨਾ ਜ਼ਿਆਦਾ ਹੋ ਜਾਂਦਾ ਕਿ ਸਾਡਾ ਜਿਹੜਾ ਹਾਈ ਡੈਂਸਿਟੀ, ਜਿਹੜੇ ਨੂੰ HDL ਕਹਿੰਦੇ ਆ, ਉਹ ਘੱਟ ਜਾਂਦਾ। HDL ਇਜ਼ ਗੁੱਡ ਕੋਲੈਸਟਰੋਲ, ਜਿਹਨੂੰ ਕਹਿੰਦੇ ਆ ਬਹੁਤ ਅੱਛਾ ਉਹ ਸਾਡਾ ਕੋਲੈਸਟਰੋਲ ਹੁੰਦਾ ਜਿਹੜਾ ਸਰੀਰ ਦੇ ਵਿੱਚ ਜ਼ਿਆਦਾ ਹੋਣਾ ਚਾਹੀਦਾ। LDL ਲੋਅ ਡੈਂਸਿਟੀ ਲਿਪੋਪ੍ਰੋਟੀਨ, ਉਹ ਘੱਟ ਹੋਣਾ ਚਾਹੀਦਾ। ਉਹ ਕੀ ਹੁੰਦਾ, ਜ਼ਿਆਦਾ ਇਹੋ ਜਿਹੇ ਖਾਣੇ ਖਾਣ ਨਾਲ LDL ਵੱਧ ਜਾਂਦਾ, HDL ਘੱਟ ਜਾਂਦਾ, ਤੇ ਉਹ ਸਾਡੇ ਨਾਲ ਹਾਰਟ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਅੰਦਰ LDL ਜਮ੍ਹਾਂ ਹੋਣ ਦੇ ਨਾਲ ਬਲੋਕੇਜ ਸ਼ੁਰੂ ਹੋ ਜਾਂਦੀਆਂ, ਔਰ ਬਲੋਕੇਜ ਸ਼ੁਰੂ ਹੁੰਦੀਆਂ, ਦੇਖੋ ਅੱਜ ਦੇ ਪਹਿਲਾਂ ਇਹ ਬਿਮਾਰੀ ਹਾਈਪਰਟੈਂਸ਼ਨ ਦੀ ਔਰ ਹਾਰਟ ਦੀ ਬਿਮਾਰੀ 60 ਸਾਲ ਦੀ ਉਮਰ ਤੋਂ ਬਾਅਦ ਹੋਇਆ ਕਰਦੀ ਸੀ, ਅੱਜ ਦੇਖੋ ਅੱਜ ਆਮ ਹੋ ਗਈ ਹੈ। ਔਰ ਇਹ ਡਾਕਟਰਾਂ ਦਾ ਅਨੁਮਾਨ ਹੈ ਕਿ ਜਿਹੜੀ 0.2% ਬਿਮਾਰੀ ਹੋਇਆ ਕਰਦੀ ਸੀ ਅੱਜ ਤੋਂ 60 ਸਾਲ ਪਹਿਲਾਂ, ਉਹ ਅੱਜ ਕੱਲ 20-25-30% ਲੋਕਾਂ ਤੱਕ ਹੋ ਗਈ ਹੈ। ਨਾਲੇ ਛੋਟੇ ਛੋਟੇ ਬੱਚਿਆਂ ਨੂੰ ਵੀ ਪ੍ਰੋਬਲਮ, ਛੋਟੇ ਬੱਚਿਆਂ ਨੂੰ ਪ੍ਰੋਬਲਮ ਹੋ ਗਈ ਹੈ। ਦੂਸਰਾ, ਜਿਹੜੇ ਮੇਰੇ ਖਿਆਲ ਹੈ ਵੀ 50 ਲੱਖ ਜਿਹੜੇ ਆ ਹਾਰਟ ਅਟੈਕ ਦੁਨੀਆਂ ਦੇ ਵਿੱਚ ਹਰ ਸਾਲ ਹੁੰਦੇ ਆ, ਹਰ ਸਾਲ, ਜਿਹਦੇ ਵਿੱਚ 15 ਲੱਖ ਲੋਕੀ ਤੇ
ਹਸਪੀਟਲ ਤੱਕ ਪਹੁੰਚ ਹੀ ਨਹੀਂ ਪਾਉਂਦੇ। ਓ ਮਾਈ ਗੋਡ, ਤੁਸੀਂ ਇਹ ਦੇਖੋ, ਇਹ ਇੰਨਾ ਇਹ ਡਾਕਟਰਾਂ ਦਾ ਇਹ ਅਨੁਮਾਨ ਹੈ ਕਿ ਜਿਸ ਤਰ੍ਹਾਂ ਇਹ ਜਿਸ ਸਪੀਡ ਦੇ ਨਾਲ ਇਹ ਬਿਮਾਰੀ ਐਪੀਡੈਮਿਕ ਦਾ ਫਾਰਮ ਲੈ ਰਹੀ ਹੈ, ਵੱਧਦੀ ਜਾ ਰਹੀ ਹੈ, 2020 ਦੇ ਵਿੱਚ ਹਰ ਤੀਸਰੇ ਬੰਦੇ ਨੂੰ ਇਹ ਹਿਰਦੇ ਰੋਗ ਹੋ ਜਾਏਗਾ ਅਗਰ ਕੰਟਰੋਲ ਨਹੀਂ ਕੀਤਾ ਗਿਆ ਤੇ ਇਹ ਪ੍ਰੀਵੈਂਸ਼ਨ ਦੇ ਸਟੈਪਸ ਨਾ ਲਏ ਗਏ। ਇਸੇ ਕਰਕੇ ਸਾਡੇ ਡਾਕਟਰ ਸਤੀਸ਼ ਗੁਪਤਾ ਜੀ ਨੇ ਇਹ 3D ਹੈਲਥ ਕੇਅਰ ਪ੍ਰੋਜੈਕਟ ਬਣਾਇਆ ਔਰ ਉਹ ਕੋਰੋਨਰੀ ਆਰਟਰੀ ਡਿਸੀਜ਼ ਕੈਂਪ ਚਲਾ ਰਹੇ ਨੇ ਜਿਹਦੇ ਵਿੱਚ ਲੋਕਾਂ ਨੂੰ ਆਹ ਸਾਰੀ ਅਵੇਅਰਨੈਸ ਦੇ ਰਹੇ ਨੇ। ਹੁਣ ਤੁਸੀਂ ਦੇਖੋ, ਮੇਰੇ ਵਰਗਾ ਪੇਸ਼ੈਂਟ, ਮੈਂ ਇੱਕ ਡਾਕਟਰ ਤਾਂ ਨਹੀਂ ਹਾਂ, ਮੈਂ ਇੱਕ ਪੇਸ਼ੈਂਟ ਹੁੰਦੇ ਹੋਏ ਮੈਨੂੰ ਇੰਨੀ ਅਵੇਅਰਨੈਸ ਉਹਨਾਂ ਨੇ ਦਿੱਤੀ ਹੈ ਕਿ ਤੁਸੀਂ ਇਹ ਅਵੇਅਰਨੈਸ ਸਾਰੀ ਜਨਤਾ ਨੂੰ ਦੇਣੀ ਹੈ। ਲੱਗਦਾ ਹੈ ਕਿ ਤੁਸੀਂ ਡਾਕਟਰ ਹੋ ਤੇ ਕਈ ਲੋਕੀ ਗਲਤੀ ਨਾਲ ਜਦੋਂ ਮੈਂ ਕਿਸੇ ਵੀ ਜਗ੍ਹਾ ਦੇ ਉੱਤੇ ਇਸ ਅਵੇਅਰਨੈਸ ਨੂੰ ਅਵੇਅਰਨੈਸ ਦਿੰਦਾ ਤੇ ਲੋਕੀ ਐਡਰੈਸ ਵੀ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਮੈਨੂੰ ਦੱਸਣਾ ਪੈਂਦਾ ਕਿ ਮੈਂ ਤੇ ਇੱਕ ਪੇਸ਼ੈ
ਮਿਨੀਮਮ ਤੋਂ ਮਿਨੀਮਮ 60 ਸਾਲ ਤੋਂ ਬਾਅਦ ਖਾਣੀ ਨਹੀਂ ਚਾਹੀਦੀ ਮਿਠਾਈ। ਨਾਲੇ ਇਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਵੀ ਨਹੀਂ ਹੈਗੀ, ਅੱਜ ਕੱਲ੍ਹ ਲੋਕ ਜਾਣਨਾ ਵੀ ਨਹੀਂ ਚਾਹੁੰਦੇ, ਮਤਲਬ ਸਵਾਦ ਦੇ ਚੱਕਰ 'ਚ ਇੰਨੇ ਪਿੱਛੇ ਪਏ ਹੋਏ ਕਿ ਉਹ ਆਪਣੀ ਸਿਹਤ ਨੂੰ ਕੰਪਰੋਮਾਈਜ਼ ਕਰਨ ਤੇ ਆ ਗਏ ਨੇ। ਉਹ ਕਹਿੰਦੇ ਨੇ ਕਿ ਸਾਨੂੰ ਠੀਕ ਹੈ ਸ਼ੂਗਰ ਤੇ ਹੈ ਨਹੀਂ, ਜਿੰਨਾ ਮਰਜ਼ੀ ਖਾਈ ਚੱਲੋ, ਲੇਕਿਨ 60 ਸਾਲ ਦੀ ਉਮਰ ਤੋਂ ਬਾਅਦ ਜਿਹੜੀਆਂ ਇਹ ਤਿੰਨ ਚੀਜ਼ਾਂ ਨੇ, ਵਾਈਟ ਚੀਜ਼ਾਂ ਨੇ, ਨਮਕ, ਸ਼ੂਗਰ ਔਰ ਜਿਹੜੀ ਹੈ ਵਾਈਟ ਪ੍ਰੋਡਕਟਸ, ਮਿਲਕ ਪ੍ਰੋਡਕਟਸ, ਇਹ ਜਿੰਨੇ ਬਹੁਤ ਜ਼ਿਆਦਾ ਆਪਾਂ ਖਾਵਾਂਗੇ ਓਨੀ ਹੀ ਜ਼ਿਆਦਾ ਬੈਡ ਕੋਲੈਸਟਰੋਲ ਕ੍ਰੀਏਟ ਹੋਏਗਾ, ਸਾਡੇ ਹਾਰਟ ਦੇ ਪੰਪ ਦੇ ਉੱਤੇ, ਹਾਰਟ ਦੇ ਉੱਤੇ ਪ੍ਰੈਸ਼ਰ ਪਏਗਾ। ਤੇ ਇਹਨਾਂ ਨੂੰ ਜਿੰਨਾ ਅਸੀਂ ਜਲਦੀ ਘੱਟ ਕਰ ਦਈਏ ਓਨੀ ਜਲਦੀ ਚੰਗਾ, ਜਿੰਨਾ ਪ੍ਰੀਵੈਂਟਿਵ ਸਟੈਪਸ ਅਸੀਂ ਘੱਟ ਲੈ ਲਈਏ ਓਨਾ ਹੀ ਬਹੁਤ ਜ਼ਿਆਦਾ ਅੱਛਾ। ਤੇ ਜਿਵੇਂ ਮੈਂ ਦੱਸਿਆ ਸੀ ਕਿ ਨਮਕ ਜ਼ਿਆਦਾ ਉੱਤੋਂ ਦੀ ਕਿਸੇ ਚੀਜ਼ ਦੇ ਉੱਤੇ ਨਹੀਂ ਪਾਉਣਾ ਚਾਹੀਦਾ, ਜਿੰਨਾ ਘੱਟ ਲਵਾਂਗੇ ਸਾਡੀ ਆਰਟਰੀਜ਼ ਹਾਰਡ ਹੋ ਜਾਣੀ, ਉਹਦੇ ਨਾਲ ਬਲੱਡ ਪ੍ਰੈਸ਼ਰ ਦੀ ਵੀ ਪ੍ਰੋਬਲਮ, ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋ ਜਾਂਦੀ ਹੈ, ਆਰਟਰੀ ਸਾਡੀਆਂ ਹਾਰਡ ਹੋ ਜਾਂਦੀਆਂ, ਹਾਰਡ ਹੋਣ ਦੇ ਨਾਲ ਉਹ ਕਰੈਕ ਹੋਣ ਦਾ ਖਤਰਾ ਹੋ ਜਾਂਦਾ ਜਲਦੀ। ਸੋ ਇਸ ਕਰਕੇ ਸਾਡਾ ਜਿਹੜਾ ਹਾਰਟ ਦਾ ਇਹ ਸਰਕੂਲੇਟਰੀ ਸਿਸਟਮ ਹੈ, ਇਹ ਬਹੁਤ ਹੀ ਸਾਡਾ ਸਟਰੋਂਗ ਚਾਹੀਦਾ, ਸਾਨੂੰ ਇੰਸ਼ੋਰ ਕਰਨਾ ਹਰ ਵੇਲੇ ਚਾਹੀਦਾ ਕਿ ਇਸ ਹਾਰਟ ਦਾ ਅਸੀਂ ਧਿਆਨ ਕਰੀਏ ਤੇ ਇਹਦੇ ਤੋਂ ਥੋੜ੍ਹੀ ਜਿਹੀ ਮੇਅਰ ਕਰੀਏ, ਆਪਾਂ ਹਾਈ ਫੈਟ ਦੀਆਂ ਚੀਜ਼ਾਂ ਘੱਟ ਖਾ ਕੇ ਇਹਦੇ ਉੱਤੇ ਪ੍ਰੈਸ਼ਰ ਨੂੰ ਘਟਾਈਏ ਔਰ ਤਲੀਆਂ ਹੋਈਆਂ ਚੀਜ਼ਾਂ ਬਿਲਕੁਲ ਅਵੋਇਡ ਕਰੀਏ, 60 ਸਾਲ ਦੀ ਉਮਰ ਤੋਂ ਬਾਅਦ ਤਾਂ ਬਿਲਕੁਲ ਅਵੋਇਡ ਕਰਨੀਆਂ ਚਾਹੀਦੀਆਂ, ਔਰ ਉਸ ਤੋਂ ਘੱਟ ਉਮਰ ਦੇ ਵਿੱਚ ਇਹਨਾਂ ਦਾ ਘੱਟ ਉਪਯੋਗ ਕਰਨਾ ਚਾਹੀਦਾ, ਰੇਅਰ ਬਹੁਤ ਜ਼ਿਆਦਾ ਘੱਟ ਉਪਯੋਗ ਕਰਨਾ ਚਾਹੀਦਾ, ਫਾਸਟ ਫੂਡ ਨੂੰ ਅਵੋਇਡ ਕਰਨਾ ਚਾਹੀਦਾ, ਉਹਦੇ ਨਾਲ LDL ਬਹੁਤ ਜ਼ਿਆਦਾ ਪ੍ਰੋਡਿਊਸ ਹੁੰਦਾ ਜਿਹੜਾ ਕਿ ਸਾਡੇ ਹਾਰਟ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਹਾਂਜੀ, ਫਾਸਟ ਫੂਡ ਤੇ ਅਵੋਇਡ ਕਾਫੀ ਕਰਨਾ ਚਾਹੀਦਾ, ਤੇ ਇਹਨਾਂ ਚੀਜ਼ਾਂ ਦਾ ਅਗਰ ਧਿਆਨ ਰੱਖਾਂਗੇ, ਪ੍ਰੀਵੈਂਟਿਵ ਸਟੈਪਸ ਲਵਾਂਗੇ, ਸਾਡਾ ਹਾਰਟ ਤੰਦਰੁਸਤ ਰਹੇਗਾ, ਬਹੁਤ ਸੁਚਾਰੂ ਢੰਗ ਨਾਲ ਸਾਡਾ ਜਿਹੜਾ ਸਰਕੂਲੇਟਰੀ ਸਿਸਟਮ ਹੈ ਉਹ ਕੰਮ ਕਰੇਗਾ। ਕਹਿੰਦੇ ਨਾ ਦਿਲ ਤੋਂ ਮਾਨਤਾ ਨਹੀਂ ਹੈ, ਦਿਲ ਮਾਨਤਾ ਨਹੀਂ ਹੈ, ਲੇਕਿਨ ਜੇ ਦਿਲ ਹੀ ਨਹੀਂ ਰਹੇਗਾ ਤਾਂ ਫਿਰ ਦਿਲ ਮਾਨਤਾ ਨਹੀਂ, ਦੇਖੋ ਕੀ ਕਰਨਾ, ਵੋ ਦਿਲ ਦੂਸਰਾ ਦਿਲ ਹੈ, ਦਿਲ ਵੀ ਹਮਾਰੇ ਦੋ ਹੋਤੇ ਹੈ, ਹਾਂਜੀ, ਇੱਕ ਤੋਂ ਦਿਲ ਹੈ ਜੇ ਖੂਨ ਸੇ ਭਰਾ ਹੁਆ, ਇਹ ਵਾਲਾ ਤੋ ਮਾਨ ਜਾਤਾ ਹੈ, ਇਹ ਤੋ ਵਿਚਾਰਾ ਬਹੁਤ ਈਜ਼ੀਲੀ ਮਾਨ ਜਾਤਾ ਹੋ ਜਾਂਦਾ ਇਸਮੇ ਤੋ, ਜੋ ਜਿਹੜਾ ਦੂਜਾ ਦਿਲ ਹੈ ਉਹ ਸਾਡਾ ਦਿਲ ਹੈ ਕਿ ਉਹ ਸਾਡਾ ਬੁੱਧੀ ਹੈ, ਉਹਨੂੰ ਇੰਟਲੈਕਟ ਵੀ ਕਹਿੰਦੇ ਆਪਾਂ, ਉਹ ਦਿਲ ਸਾਡਾ ਜਿਹੜਾ ਉਹ ਮਨ ਦਾ ਉਹ ਤੇ ਉਹ ਸਾਡਾ ਮੇਰਾ ਦਿਲ ਨਹੀਂ ਕਰਦਾ, ਜਾਂ ਮੇਰਾ ਦਿਲ ਭਰਿਆ ਹੋਇਆ, ਇਹ ਤਾਂ ਭਰਿਆ ਹੋਇਆ ਖੂਨ ਦੇ ਨਾਲ, ਇਹਦੇ ਵਿੱਚ ਤਾਂ ਹੋਰ ਕਾਹਦੇ ਨਾਲ ਭਰ ਗਿਆ, ਜਾਂ ਮੇਰਾ ਦਿਲ ਬਹੁਤ ਭਾਰੀ ਹੈ, ਇਹ ਤਾਂ ਇਹਦਾ ਤਾਂ ਗ੍ਰਾਮ ਜਿਹੜਾ ਵੇਟ ਹੈ ਉਹ ਤਾਂ 250 ਗ੍ਰਾਮ ਹੀ ਹੈ, ਜ਼ਿਆਦਾ ਨਹੀਂ ਹੁੰਦਾ ਇਹਦਾ ਵੇਟ, ਹਾਂਜੀ, ਇਸਦਾ ਵੇਟ ਤਾਂ ਉਨਾ ਹੀ ਰਹੇਗਾ, ਇਹਦਾ ਵੇਟ ਵਧੇਗਾ ਨਹੀਂ ਜਾਂ ਘੱਟ ਵੱਧ ਜ਼ਿਆਦਾ ਨਹੀਂ ਹੁੰਦਾ, ਲੇਕਿਨ ਉਹ ਜਿਹੜਾ ਦਿਲ ਭਾਰੀ ਮੀਨਸ ਉਹ ਸਾਡੇ ਮਨ ਦੇ ਉੱਤੇ ਬੋਝ ਹੈ, ਉਹ ਸਾਡਾ ਮਨ ਭਾਰੀ ਹੈ, ਉਹ ਕਹਿ ਅਸੀਂ ਉਹਨੂੰ ਦਿਲ, ਜੇ ਮੇਰਾ ਦਿਲ ਨਹੀਂ ਕਰਦਾ ਉਹ ਦਿਲ ਕਿਹੜਾ ਦਿਲ ਹੋਇਆ, ਇਹ ਵਾਲਾ ਦਿਲ ਤਾਂ ਨਹੀਂ ਹੋਇਆ, ਉਹ ਮਨ ਮਨ ਉਹ ਮਨ ਨੂੰ ਹੀ ਆਪਾਂ ਇੰਟਲੈਕਟ ਨੂੰ ਹੀ ਬੁੱਧੀ ਨੂੰ ਹੀ ਅਸੀਂ ਉਹ ਦਿਲ ਕਹਿੰਦੇ ਹਾਂ, ਉਹ ਦਿਲ ਦੂਸਰਾ ਹੈ, ਉਸ ਦਿਲ ਦੇ ਵਿੱਚ ਅਸੀਂ ਬਹੁਤ ਕੁਝ ਬਿਠਾਈ ਬੈਠੇ ਹਾਂ, ਉਸ ਦਿਲ ਦੇ ਵਿੱਚ ਮੇਰਾ ਅਸੀਂ ਦਿਲ, ਮੈਂ ਦਿਲ ਦੇ ਬੈਠੀ, ਮੈਂ ਦਿਲ ਦੇ ਬੈਠਾ, ਪਿਆਰ ਦੀ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਪ੍ਰੇਮ ਦੀ ਗੱਲ ਕਰ ਰਹੇ ਹੋ, ਉਹ ਪ੍ਰੇਮ ਉਹ ਵਾਲਾ ਦਿਲ ਉਧਰ ਨੂੰ ਚਲਾ ਜਾਂਦਾ, ਉਹ ਇਹ ਵਾਲਾ ਦਿਲ ਨਹੀਂ ਹੈ, ਉਹ ਦਿਲ ਜਿਹੜਾ ਉਹ ਉਹੀ ਤਾਂ ਸਾਰਾ ਕੰਮ ਖਰਾਬ ਕਰਦਾ, ਉਹ ਪ੍ਰੇਮ ਸਾਡੇ ਅੰਦਰ ਜਦੋਂ ਘਟ ਜਾਂਦਾ, ਸਾਡੇ ਜਦੋਂ ਅੰਦਰ ਫਲੋ ਆਫ ਐਨਰਜੀ ਟੂ ਹਾਰਟ ਜਦੋਂ ਬਲੌਕ ਹੁੰਦੀ ਹੈ ਤੇ ਬਲੌਕੇਜ ਹੋ ਜਾਂਦੀ ਹੈ, ਮੈਨੂੰ ਕੋਈ ਪਿਆਰ ਨਹੀਂ ਕਰਦਾ, ਮੈਨੂੰ ਕੋਈ ਚੰਗਾ ਸਮਝਦਾ ਨਹੀਂ, ਮੇਰੀ ਕੋਈ ਗੱਲ ਸੁਣਦਾ ਹੀ ਨਹੀਂ, ਜਦੋਂ ਇਹ ਚੀਜ਼ਾਂ ਸਾਡੇ ਅੰਦਰ ਆਉਂਦੀਆਂ ਤੇ ਹਾਰਟ ਦੀ ਬਿਮਾਰੀ ਹੋ ਜਾਂਦੀ ਹੈ, ਫੀਲਿੰਗ ਆਫ ਲੋਨਲੀਨੈਸ, ਮੈਂ ਇਕੱਲਾਪਣ ਫੀਲ ਕਰਦਾ, ਮੈਨੂੰ ਕੋਈ ਮੇਰਾ ਧਿਆਨ ਨਹੀਂ ਰੱਖਦਾ, ਇਹ ਵੀ ਸਭ ਤੋਂ ਵੱਡੀ ਇਹ ਚੀਜ਼ਾਂ ਲੀਡ ਕਰਦੀਆਂ ਹਾਰਟ ਪ੍ਰੋਬਲਮ ਨੂੰ, ਹਾਰਟ ਅਟੈਕ ਨੂੰ, ਮੋਟਾਪਾ ਜਿਹੜਾ ਇਹ ਵੀ ਇੱਕ ਬਹੁਤ ਜ਼ਿਆਦਾ ਵੱਡੀ ਬਿਮਾਰੀ ਹੈ, ਇਹ ਵੀ ਤੁਹਾਡੇ ਹਾਰਟ ਦੇ ਉੱਤੇ, ਹਾਰਟ ਦੀ ਬਿਮਾਰੀ ਇਹਦੇ ਕਾਰਨ ਵੀ ਹੁੰਦੀ ਹੈ,
ਬਾਕੀ ਗਲਤ ਖਾਣ ਪਾਣ ਨਾਲ, ਸਮੋਕਿੰਗ ਨਾਲ, ਡਰਿੰਕਿੰਗ ਨਾਲ ਹਾਰਟ ਦੀ ਬਿਮਾਰੀ ਆਮ ਹੋ ਜਾਂਦੀ ਹੈ। ਟੈਂਸ਼ਨ ਦੇ ਨਾਲ ਹਾਰਟ ਦੀ ਬਿਮਾਰੀ ਬਹੁਤ ਜ਼ਿਆਦਾ ਆਉਂਦੀ ਹੈ, ਉਹਦਾ ਬਹੁਤ ਜ਼ਿਆਦਾ ਲਿੰਕ ਹੈ। ਕ੍ਰੋਧ ਦੇ ਨਾਲ ਬਹੁਤ ਜ਼ਿਆਦਾ ਲਿੰਕ ਹੈ, ਮੋਹ ਦੇ ਨਾਲ, ਲੋਭ ਦੇ ਨਾਲ, ਸਾਰੇ ਵਿਕਾਰਾਂ ਦਾ ਹਾਰਟ ਦੇ ਨਾਲ ਬਹੁਤ ਸਿੱਧਾ ਹਾਰਟ ਦੇ ਉੱਤੇ ਪ੍ਰੈਸ਼ਰ ਪੈਂਦਾ। ਪਰ ਜਿੱਦਾਂ ਤੁਸੀਂ ਪ੍ਰੇਮ ਦੀ ਗੱਲ ਕੀਤੀ, ਤੁਸੀਂ ਆਤਮਾ ਦੇ ਗੁਣ ਦੀ ਗੱਲ ਕੀਤੀ ਕਿ ਜੋ ਪ੍ਰੇਮ ਹੈ ਉਹ ਆਤਮਾ ਦਾ ਸੁਭਾਵਿਕ ਗੁਣ ਹੈ, ਇਹ ਨੈਚੁਰਲ ਗੁਣ ਹੈ, ਹੁੰਦਾ ਹੀ ਹੈ। ਤੇ ਉਹ ਪ੍ਰੇਮ ਜੋ ਹੈ ਉਹ ਕਿੱਦਾਂ ਹਾਰਟ ਦੇ ਉੱਪਰ ਕੰਮ ਕਰਦਾ ਹੈ, ਤੁਹਾਡੇ ਜੋ ਪੂਰੇ ਸਿਸਟਮ ਹੈ ਬੋਡੀ ਦਾ ਉਹਦੇ ਉੱਪਰ ਕਿੱਦਾਂ ਕੰਮ ਕਰਦਾ? ਜਦੋਂ ਅਸੀਂ ਪ੍ਰੇਮ ਦੀ ਗੱਲ ਕਰਦੇ ਹਾਂ, ਸਾਡੇ ਅੰਦਰ ਨੈਚੁਰਲ ਪ੍ਰੇਮ ਜਦੋਂ ਇਮਰਜ ਹੁੰਦਾ, ਅਸੀਂ ਹਰ ਆਤਮਾ ਨੂੰ ਪ੍ਰੇਮ ਨਾਲ, ਪ੍ਰੇਮ ਦਾ ਮਤਲਬ ਕੀ ਹੈ, ਅਸੀਂ ਪ੍ਰੇਮ ਦਾ ਮਤਲਬ ਦੂਸਰਾ ਅੱਜ ਦਾ ਮਤਲਬ ਨਾ ਲਈਏ। ਪ੍ਰੇਮ ਦਾ ਮਤਲਬ ਹਰ ਦੂਸਰੇ ਨੂੰ ਰਿਸਪੈਕਟ ਔਰ ਰਿਗਾਰਡ ਦੇਣਾ, ਅੱਛੀ ਭਾਵਨਾ ਰੱਖਣਾ, ਦੂਸਰੇ ਲਈ ਸ਼ੁਭ ਭਾਵਨਾ, ਸ਼ੁਭ ਕਾਮਨਾ ਰੱਖਣਾ। ਉਸ ਦੇ ਨਾਲ ਤੁਹਾਡੇ ਅੰਦਰ ਪ੍ਰੇਮ ਜਾਗਰਤ ਹੋਏਗਾ ਹਰ ਆਤਮਾ ਦੇ ਪ੍ਰਤੀ, ਉਹ ਤੁਹਾਡਾ ਐਨਰਜੀ ਫਲੋ ਆਫ ਐਨਰਜੀ ਟੂ ਹਾਰਟ ਬਹੁਤ ਅੱਛਾ ਹੋਏਗਾ। ਉਹ ਦੈਟ ਇਜ਼ ਸਪਿਰਚੁਅਲ ਐਨਰਜੀ, ਫਲੋ ਆਫ ਐਨਰਜੀ ਆਫ ਲਵ ਟੂ ਹਾਰਟ। ਦਿਲ ਵੀ ਹਲਕਾ ਰਹੇਗਾ, ਦਿਲ ਵੀ ਹਲਕਾ ਰਹੇਗਾ, ਭਾਰੀ ਨਹੀਂ ਹੋਏਗਾ। ਔਰ ਜਦੋਂ ਉਹ ਫਲੋ ਜਾਏਗਾ, ਤੁਹਾਡਾ ਫਲੋ ਆਫ ਸਰਕੂਲੇਸ਼ਨ ਟੂ ਇਨ ਦੀ ਬੋਡੀ, ਫਲੋ ਆਫ ਬਲੱਡ ਟੂ ਆਲ ਪਾਰਟਸ ਆਫ ਦਾ ਬੋਡੀ ਬਹੁਤ ਅੱਛਾ ਹੋਏਗਾ, ਸਮੂਥ ਹੋਏਗਾ, ਪੰਪ 'ਤੇ ਪ੍ਰੈਸ਼ਰ ਨਹੀਂ ਹੋਏਗਾ ਅਤੇ ਹਾਰਟ 'ਤੇ ਪ੍ਰੈਸ਼ਰ ਕੋਈ ਨਹੀਂ ਹੋਏਗਾ। ਜਿੰਨਾ ਪ੍ਰੇਮ ਕਰਾਂਗੇ, ਤੁਸੀਂ ਦੇਖੋਗੇ ਹਾਰਟ ਦੀ ਨਿਸ਼ਾਨੀ ਕੀ ਬਣਾਉਂਦੇ ਨੇ, ਹਾਂਜੀ ਲਵ ਬਣਾਉਂਦੇ ਨੇ ਨਾ। ਅਤੇ ਅੱਜ ਦਾ ਜ਼ਮਾਨਾ ਕੀ ਹੈ, ਉਹਦੇ ਵਿੱਚੋਂ ਤੀਰ ਮਾਰ ਕੇ ਹਾਰਟ ਨੂੰ ਪੰਚਰ ਕਰ ਦਿੰਦੇ ਆ ਇੱਕ ਦੂਜੇ ਨੂੰ। ਕਿਵੇਂ ਕਿਸੇ ਨੂੰ ਹਾਰਟ ਕਰਨਾ, ਉਹ ਹਾਰਟ ਨੂੰ ਹਰਟ ਕਰ ਦਿੰਦੇ ਆ। ਹਾਰਟ ਜਿਹੜਾ ਹਾਰਟ ਨੂੰ ਹਰਟ ਕਰ, ਹਾਰਟ ਕਰਦੇ, ਤੀਰ ਮਾਰਦੇ ਉਹਦੇ 'ਚ, ਤੇ ਉਹ ਬੰਦਾ ਬਿਮਾਰ ਹੁੰਦਾ, ਉਹਨੂੰ ਬਿਮਾਰੀ ਫੜ ਲੈਂਦੀ ਹੈ। ਤੇ ਮਤਲਬ ਪੂਰੇ ਜਿੰਨਾ ਵੀ ਤੁਸੀਂ ਗੱਲ ਕੀਤੀ ਕਿ ਹਾਰਟ ਦੀ ਜੋ ਵੀ ਪ੍ਰੋਬਲਮ ਨੇ, ਉਹ ਜੇ ਅਸੀਂ ਆਪਣੇ ਮਨ ਨੂੰ ਪਿਆਰ ਨਾਲ ਔਰ ਸ਼ੁਭ ਭਾਵਨਾ ਨਾਲ ਜੇ ਭਰਪੂਰ ਕਰ ਲਾਂਗੇ, ਤਾਂ ਮੈਨੂੰ ਲੱਗਦਾ ਹੈ ਜੋ ਹਾਰਟ ਦੀ ਬਿਮਾਰੀਆਂ ਹੈ, BP ਹੈ, ਸ਼ੂਗਰ ਹੈ, ਇਹ ਸਭ ਚੀਜ਼ਾਂ ਅਸੀਂ ਠੀਕ ਕਰ ਸਕਦੇ ਹਾਂ। ਅੱਜ ਦੀ ਪੂਰੀ ਚਰਚਾ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ। ਓਮ ਸ਼ਾਂਤੀ। ਓਮ ਸ਼ਾਂਤੀ। ਦੋਸਤੋ, ਦੇਖਿਆ ਤੁਸੀਂ ਕਿੰਨੀ ਛੋਟੀ ਛੋਟੀ ਚੀਜ਼ਾਂ ਨੇ, ਲੇਕਿਨ ਅਸੀਂ ਜ਼ਿੰਦਗੀ 'ਚ ਉਹਨੂੰ ਅਪਣਾਉਂਦੇ ਨਹੀਂ ਹਾਂ, ਜਾਂ ਸ਼ਾਇਦ ਜਾਣਦੇ ਵੀ ਹਾਂ ਲੇਕਿਨ ਜਾਣਦੇ ਹੋਏ ਵੀ ਅਣਜਾਣ ਬਣ ਜਾਂਦੇ ਹਾਂ। ਇੱਕ ਪਿਆਰ ਦਾ ਜੋ ਭਾਵਨਾ ਹੈ ਅੰਦਰ, ਦੂਸਰੇ ਦੇ ਪ੍ਰਤੀ ਸ਼ੁਭ ਭਾਵਨਾ, ਜਦੋਂ ਤੁਸੀਂ ਦੂਸਰੇ ਦੇ ਪ੍ਰਤੀ ਸ਼ੁਭ ਭਾਵਨਾ ਰੱਖੋਗੇ, ਤਾਂ ਕੋਈ ਬਿਮਾਰੀ ਉੱਦਾਂ ਵੀ ਤੁਹਾਡੇ ਆਸ ਪਾਸ ਨਹੀਂ ਆਏਗੀ। ਇਸੇ ਕੜੀ ਨੂੰ ਅਸੀਂ ਅੱਗੇ ਵਧਾਵਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਹੋਰ ਕਿਹੜੇ ਕਿਹੜੇ ਗੁਣ ਨੇ ਸਾਡੇ ਆਪਣੇ, ਸਾਡੇ ਆਤਮਾ ਦੇ ਹੋਰ ਕਿਹੜੇ ਕਿਹੜੇ ਗੁਣ ਨੇ ਜੋ ਅਸੀਂ ਅਪਣਾ ਸਕਦੇ ਹਾਂ ਔਰ ਜੀਵਨ ਨੂੰ ਹੋਰ ਖੁਸ਼ਨੁਮਾ ਬਣਾ ਸਕਦੇ ਹਾਂ। ਓਮ ਸ਼ਾਂਤੀ, ਸਤਿ ਸ਼੍ਰੀ ਅਕਾਲ। ਆਪਣੇ ਸੁਝਾਅ ਦੇਣ ਤੇ ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਗੋਲਡੀਵੁੱਡ ਸਟੂਡੀਓ, ਸ਼ਾਂਤੀਵਨ, ਮੋਬਾਈਲ ਨੰਬਰ 8094994437, ਈਮੇਲ punjabi.gws@gmail.com। ਸੱਚੇ ਦਿਲ ਤੇ ਸਾਹਿਬ ਰਾਜੀ ਹੁੰਦੇ ਨੇ, ਨਈਆ ਜਗ ਦੀ ਉਹੀ ਪਾਰ ਲਗਾਉਂਦੇ ਨੇ। ਸੱਚੇ ਦਿਲ ਤੇ ਸਾਹਿਬ ਰਾਜੀ।